ਅੱਜ ਕੱਲ੍ਹ ਹੋੜ ਹੈ ਲੋਕਾਂ ਦੇ ਵਿੱਚ ਸ਼ਾਰਟਕਟ ਤਰੀਕੇ ਬਣਾਉਣ ਦੀ, ਰਾਤੇ ਰਾਤ ਅਮੀਰ ਹੋਣ ਦੀ। ਹਾਂਜੀ। ਗੁਰੀ ਕੀ ਸੋਚਦਾ ਸੀਗਾ? ਮੈਂ ਸੋਚਦਾ ਇੱਦਾਂ ਸੀ ਵੀ ਮੇਰਾ ਸ਼ੁਰੂ ਦੇ ਵਿੱਚੋਂ ਹੀ ਨਾ ਜਿੱਦਾਂ ਪਸ਼ੂਆਂ ਪ੍ਰਤੀ ਐਨੀਮਲ ਪ੍ਰਤੀ ਧਿਆਨ ਸੀਗਾ, ਗਾਵਾਂ ਰਿਲੇਟਡ ਜੀ। ਮਤਲਬ ਪੜ੍ਹਾਈ ਵਾਲਾ ਜਿਹੜਾ ਕਹਿ ਲਓ ਵੀ ਸੌਫਟਵੇਅਰ ਮੇਰੇ ਦਿਮਾਗ 'ਚ ਹੀ ਨਹੀਂ, ਮਤਲਬ ਸ਼ੁਰੂ ਤੋਂ ਇੰਟਰਸਟ ਨਹੀਂ ਸੀਗਾ ਜੀ ਪੜ੍ਹਾਈ ਦਾ, ਉੱਧਰ ਨੂੰ ਨਾ ਧਿਆਨ ਸੀਗਾ। ਮਤਲਬ ਜੇ ਮੈਂ ਪੜ੍ਹਿਆ ਨਹੀਂ ਹੈਗਾ ਉਸ ਵੇਲੇ ਮੈਨੂੰ ਫੀਲ ਹੋਇਆ ਵੀ ਮੈਂ ਥੋੜ੍ਹੇ ਟਾਈਮ ਬਾਅਦ 'ਚੋਂ, ਪਰ ਅੱਜ ਮੈਨੂੰ ਕੋਈ ਇੱਦਾਂ ਦਾ ਹੈ ਨਹੀਂ ਵੀ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ। ਹੋ ਸਕਦਾ ਮੈਂ ਪੜ੍ਹਿਆ ਲਿਖਿਆ ਹੁੰਦਾ ਤਾਂ ਕੋਈ 5-10 ਹਜ਼ਾਰ ਦੀ ਕੋਈ ਜੋਬ ਕਰਦਾ ਹੁੰਦਾ, ਪਰ ਹੁਣ ਮੈਨੂੰ ਮਤਲਬ ਜਿੰਨਾ ਕੁ ਵੀ ਮੇਰੇ ਕੋਲ ਹੈਗਾ ਵਧੀਆ, ਮੇਰੀ ਲਾਈਫ ਸੈੱਟ ਆ। ਮੈਂ ਨਹੀਂ ਵੀ ਪੜ੍ਹਿਆ ਤਾਂ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਚੀਜ਼ ਦਾ।